हेलो स्टूडेंट्स, असी कर रहे हैं क्लास 9th चैप्टर है साडा 14th स्टैटिस्टिक्स अंकड़ा विज्ञान। सो एक्सरसाइज है साडी 14.3। सो इसका क्वेश्चन है 5th साडे कोल। सो क्वेश्चन दे विच साडे कोल 400 न्यून लैंप्स दित्तियां गईयां ने साडे को। सो उन्हां दा जीवन काल दित्ता गया है कि उन्हां दा जो टाइम पीरियड है साडे को किन्ना समा वो चलदियां हन साडे को दित्ता गया है। सो उस टाइम नूं साडे कोल जीवन काल है वो देखो टेबल दे विच साडे को दित्ता गया है, एक क्लास इंटरवल दे विच दे दित्ता गया है। जो 300 तो शुरू हो रहा है, 300 तो 400, 400 तो 500, 500 तो 600, 600 तो 700, 700 तो 800, 800 तो 900 ते 900 तो 1000 तक दिता गया है कि वह किन्ने घंटे जिहड़े साडे कोल लैंप जिहड़ी वो चलती है। सो पहले दे विच साडे को टेबल दे पहले कॉलम च साडे को उसका जीवन काल दिता गया है, तो दूसरे दे विच साडे कोल लैंपां दी संख्या दी गई है कि किन्नियां लैंपां जिहड़ियां हन, किन्नियां लैंप्स साडियां जिहड़ियां हन वो इन्ने तो इन्ने घंटे दे विच चलदियां हन साडियां। सो पहला 14, फिर 56 है साडा, 56 फिर 60, फिर 86 फिर 74 है, फिर 62 है, तो फिर 48 दिता गया है। सो नाल सानू क्वेश्चन की हैं कि आयत चित्र बनाओ, हिस्टोग्राम बनाओ उसका, फिर है साडे को दूजा कि किन्ने लैंपां दा जीवन काल जिहड़ा 700 घंटियां तो ज़्यादा है, मतलब किन्ने लैंप जिहड़े ने साडे को 700 घंटे तो 700 आवर्स तो मोर दैन जिहड़ा कि वर्किंग जिहड़ा करते हैं। सो इस दे लई सानू क्या पहला हिस्टोग्राम बनाने दे लई जिस लई साडे को ये जो कार्टीजन प्लेन की लोड होंगी है वो असी बनाया होया कि एक्स धुरा बनाया है, वाई धुरा बनाया है, तो इस साइड से साडे कोल की आएगा साडा क्लास इंटरवल। सो जिसनू असी लिख देंगे जो सानू कहा गया है मतलब कि जीवन काल, जीवन काल उन्हों का लाइफ टाइम दिता गया है किन्ना है। सो नाल जिहड़ी साडे को फ्रीकुएंसी दिती गई है लैंपां की संख्या वो साडे को आएगी इधर नंबर ऑफ लैंप्स, या फिर असी लिख देंगे लैंपां की संख्या। सो हुण इसनू असी एक इक्वल डिवीजन दे विच जिहड़ा कि वंड के वो चलना है, तो असी देखांगे उसनू असी किन तरह जिहड़ा कि वंडना है। हुण जिस दे लई साडे को लैंपां की संख्या सब तो छोटी जिहड़ी टाइम दिता होया किन्ने किन्नियां लैंपां जिहड़ियां वो चलदियां हन साडे को 14 है, तो वध तो वध साडे को है 86 दिता गया। हुण असी इस साइड जिहड़ी वाई एक्सिस इसनू असी बराबर जिहड़े के भागां दे विच वंडना है, सो उसनू असी वंड दिंदे हां अपने। सो ये आ गया साडा 10, फिर आता साडा 20, 30, 40, 50, 60, 70, 80 एंड 90। सो इसनू असी वंडिया किस तरह है कि असी दो बॉक्स जिहड़े ने साडे को बॉक्स जिहड़ा इन्ने साइज का दिस रहा होएगा, सो इसनू असी किन्ना मन्निया 5 मन लिया। सो असी दो बॉक्स नू जिहड़ा कि 10 मन्निया, फिर 2 नू 20 हो गया साडा, इस तरह साडे को दो दो बॉक्स करके जिहड़ी संख्या वो वधदी जा रही है। हुण जिहड़ा साडे को जीवन काल दित्ता इन्हां दा 300 तो शुरू होया है, हुण जेकर 300 तो 400 तक पहला है तो इस तो पहला तो साडे को कुछ भी नहीं दिता गया, 0 तो 299 तक। सो ये जिहड़ियां संख्यावां साडे को होणगियां 0 to 299 साडे को नहीं दिता गया ये डाटा, ठीक है, कि किन्नियां लैंपां इन्ने तो समय दे विच चलदियां हन। सो इसनू असी एक टेढ़ी मेढ़ी रेखा जिहड़ी कि जिग जैग लाइन दे नाल इस तरह दर्शा देना है, ठीक है। सो ये जिस तरह भी मर्जी रख लो, छोटी कर लो, वड्डी कर लो तुसीं। हुण साडी जिहड़ी क्लास इंटरवल है इत्थों शुरू होएगा साडा 300 पहले, तो फिर दो बॉक्स छड के असी लिख देंगे 400, फिर दो बॉक्स छड के असी लिख देंगे 500। ध्यान रखना है कि आयत का साइज जिहड़ा साडे को है सारे रिकटेंगल जिन्ने बनने उन्हां दा बराबर रहना चाहिए है। सो इसलिए असी दो दो बॉक्स रख रहे हैं, फिर साडा है 600, फिर है साडा 700, फिर है साडा 800, फिर है साडा 900, फिर है साडा 1000। सो ये साडा कंप्लीट हुंदा है। हुण पहला देखो साडे को किन्नी है, 300 तो 400 तक साडे को हन 14 दिता गया। हुण देखो 10, 20 तो इस दे विचकार आ गया 15, सो इस तो थोड़ा जिहा लाइटली नीचे साडे को आ जाएगा 14, ठीक है ना। ये हाफ इसका इहदा जिहड़ा बिल्कुल सेंटर होएगा वो 15 होएगा, तो उस तो थोड़ा जिहा नीचे साडे को 14 आ जाएगा, तो वो साडे को कित्थों तक बन रहा है 14। ये देखो कि 300 तो शुरू हो रहा है साडे को, ये देखो 300 वाली लाइन साडे को ये बन रही है। सो इतों 300 तो असी उपर वाल लाइन खिंचते हाँ, तो इतों असी 400 तो उपर खिंचते हाँ, तो ये साडे को जिहड़ा बनया है किन्ने लैंप वाला 14 लैंप वाला जिहड़ा आयत है साडा वो तैयार हुंदा है। सो इस तो बाद साडे को 400 तो 500 तक जिहड़ी लाइफ टाइम है लैंप्स का वो किन्ने हन साडे को 56 दित्ते गए हैं। सो ये साडा 50
ਸੋ 50 ਤੇ 60 ਦੇ ਵਿਚਕਾਰ ਆ ਗਿਆ ਸਾਡਾ 55 ਇਸ ਤੋਂ ਥੋੜਾ ਜਿਹਾ ਉੱਪਰ ਸਾਡੇ ਕੋ ਆ ਜਾਏਗਾ 55 ਠੀਕ ਹੈ ਥੋੜਾ ਜਿਹਾ ਸਲਾਈਟਲੀ ਉੱਪਰ ਅਸੀਂ ਲੈ ਲਾਂਗੇ ਸੋ ਇਹ ਦੇਖੋ ਇੱਥੇ ਸਾਡੇ ਕੋ ਇਹ ਲਾਈਨ ਹੈ ਜਿੱਥੇ ਸਾਡੇ ਕੋ ਪਹਿਲਾ ਆਇਤ ਖਤਮ ਹੋ ਰਿਹਾ ਹੈ ਸੋ ਅਗਲਾ ਆਇਤ ਜਿਹੜਾ ਸਾਡਾ ਇਸ ਹੀ ਰੇਖਾ ਤੋਂ ਜਿਹੜਾ ਕਿ ਉਹ ਸ਼ੁਰੂ ਹੋਣਾ ਹੈ ਸੋ ਕਿੰਨੇ ਬਾਕਸ ਤੱਕ ਬਣਾਉਣਾ ਹੈ ਅਸੀਂ 2 ਤੱਕ ਸੋ ਇਹ ਸਾਡਾ 2 ਬਾਕਸ ਦਾ ਜਿਹੜਾ ਅਗਲਾ ਆਇਤ ਬਣੇਗਾ ਸੋ ਇਸ ਤਰ੍ਹਾਂ ਸਕੇਲ ਨੂੰ ਰੱਖਣਾ ਹੈ ਆਪਾਂ ਜਿਹੜਾ ਛੋਟੇ ਵਾਲਾ ਆਇਤ ਹੈ ਇੱਥੋਂ ਹੀ ਅਸੀਂ ਉੱਪਰ ਵਾਲਾ ਇੱਕ ਰੇਖਾ ਜਿਹੜੀ ਉਹ ਖਿੱਚ ਦੇਣੀ ਹੈ ਠੀਕ ਹੈ ਸੋ ਇਹ ਸਾਡਾ ਬਣਦਾ ਹੈ 56 ਲੈਂਪ ਵਾਲਾ ਜਿਹੜਾ ਆਇਤ ਹੈ ਉਹ ਸਾਡਾ ਬਣ ਕੇ ਤਿਆਰ ਹੋ ਜਾਂਦਾ ਹੈ ਸੋ ਇਹ ਸਾਡੇ ਕੋਲ ਆ ਗਿਆ 56 ਸੋ ਇਸ ਤੋਂ ਬਾਅਦ ਸਾਡੇ ਕੋਲ 500 ਤੋਂ 600 ਤੱਕ ਜਿਹੜਾ ਹੈ ਸਾਡਾ ਹੈ 60 ਸੋ 60 ਤਾਂ ਐਗਜੈਕਟ ਵੈਲਿਊ ਸਾਡੇ ਕੋਲ ਇਸ ਦੇ ਉੱਪਰ ਜਿਹੜੀ ਇਹ ਵਾਲੀ ਆ ਰਹੀ ਹੈ ਸੋ ਅਸੀਂ ਇੱਥੋਂ ਸ਼ੁਰੂ ਕਰਨਾ ਹੈ ਧਿਆਨ ਰੱਖਣਾ ਕਿ ਜਿੱਥੇ ਸਾਡਾ ਇੱਕ ਆਇਤ ਖਤਮ ਹੋ ਰਿਹਾ ਅਸੀਂ ਉੱਥੋਂ ਹੀ ਦੂਜਾ ਆਇਤ ਜਿਹੜਾ ਉਹ ਸ਼ੁਰੂ ਕਰਨਾ ਹੈ ਸੋ ਦੇਖੋ ਥੋੜ੍ਹਾ ਜਿਹਾ ਗੈਪ ਸੀ ਅਸੀਂ ਇਸ ਨੂੰ ਉੱਪਰ ਚੱਕਿਆ ਅਤੇ ਇਸ ਨੂੰ ਇਸ ਦੇ ਨਾਲ ਜੁਆਇਨ ਕਰਤਾ ਅਤੇ ਇਸ ਲਾਈਨ ਨੂੰ ਅਸੀਂ ਪੂਰੀ ਜਿਹੜੀ ਲਾਈਨ ਹੈ ਉਹ ਨੀਚੇ ਤੱਕ ਐਕਸ ਧੁਰੇ ਤੱਕ ਲੈ ਆਵਾਂਗੇ ਸੋ ਇਹ ਸਾਡੇ ਕੋਲ 60 ਲੈਂਪਾਂ ਵਾਲਾ ਸਾਡਾ ਆਇਤ ਹੈ ਜਿਹੜਾ ਉਹ ਬਣ ਕੇ ਤਿਆਰ ਹੋ ਜਾਂਦਾ ਹੈ ਇਸ ਤੋਂ ਬਾਅਦ ਸਾਡੇ ਕੋਲ ਹੈ 600 ਤੋਂ 700 ਸੋ 600 ਤੋਂ 700 ਤੱਕ ਜਿਹੜੇ ਘੰਟੇ ਸਾਡੇ ਕੋਲ ਲੈਂਪ ਚੱਲਦੇ ਹਨ ਉਹ ਲੈਂਪਾਂ ਦੀ ਸੰਖਿਆ ਕਿੰਨੀ ਹੈ 86 86 ਸੋ ਇਹ ਦੇਖੋ 80 ਹੈ 90 ਹੈ ਸੋ ਇਹਦੇ ਵਿਚਕਾਰ ਤਾਂ ਆ ਗਿਆ ਇੱਥੇ ਸਾਡੇ ਕੋਲ 85 ਸੋ ਇਸ ਤੋਂ ਥੋੜ੍ਹਾ ਜਿਹਾ ਉੱਪਰ ਸਲਾਈਟਲੀ ਅਸੀਂ ਥੋੜ੍ਹਾ ਜਿਹਾ 2 ਛੋਟੇ ਬਾਕਸ ਅਸੀਂ ਉੱਪਰ ਲੈ ਜਾਵਾਂਗੇ ਤਾਂ ਸਾਡੇ ਕੋਲ ਪੁਆਇੰਟ ਆ ਗਿਆ 86 ਸੋ ਇਹ ਦੇਖੋ ਇਹ ਲਾਈਨ ਸਾਡੇ ਕੋਲ 85 ਵਾਲੀ ਹੈ ਤਾਂ ਇਸ ਤੋਂ ਥੋੜ੍ਹਾ ਅਸੀਂ ਉੱਪਰ ਰੱਖਣਾ ਹੈ 2 ਬਾਕਸ ਛੋਟੇ ਜਿਹੜੇ ਉੱਪਰ ਰੱਖਣੇ ਹਨ ਸੋ ਪਹਿਲਾਂ ਦੇਖੋ ਜਿਹੜਾ ਆਇਤ ਹੈ ਸਾਡੇ ਕੋਲ ਇੱਥੇ ਖਤਮ ਹੋਇਆ ਸੋ ਇਸ ਲਾਈਨ ਤੋਂ ਉੱਪਰ ਚਲ ਜਾਓ ਤਾਂ ਦੂਸਰਾ ਜਿਹੜਾ ਸਾਡੇ ਕੋਲ ਨੈਕਸਟ ਹੈ ਇਸ ਤੋਂ ਹੀ ਸ਼ੁਰੂ ਹੋ ਜਾਏਗਾ ਸੋ ਇਹ ਨੀਚੇ ਰਹਿ ਗਿਆ ਸਾਡੇ ਕੋਲ ਤਾਂ ਇੱਥੋਂ ਅਸੀਂ ਉੱਪਰ ਵੱਲ ਜਿਹੜੀ ਲਾਈਨ ਹੈ ਉਹ ਲਗਾ ਦਾਂਗੇ ਤਾਂ ਇਸ ਲਾਈਨ ਨੂੰ ਅਸੀਂ ਪੂਰਾ ਕੰਪਲੀਟਲੀ ਜਿਹੜਾ ਨੀਚੇ ਤੱਕ ਲਗਾਵਾਂਗੇ ਠੀਕ ਹੈ ਸਕੇਲ ਰੱਖੋਗੇ ਜਾਂ ਤਾਂ ਉੱਪਰ ਤੋਂ ਨੀਚੇ ਲੈ ਆਓ ਜਾਂ ਫਿਰ ਨੀਚੇ ਤੋਂ ਉੱਪਰ ਤੁਸੀਂ ਲਾਈਨ ਲਗਾ ਸਕਦੇ ਹੋ ਤਾਂ ਇਹ ਜਿਹੜਾ ਸਾਡਾ ਹੈ ਆਇਤ ਤਿਆਰ ਹੁੰਦਾ ਹੈ 600 ਤੋਂ 700 ਤੱਕ ਦਾ ਸੋ ਸਾਡੇ ਕੋਲ ਕਿੰਨੇ ਲੈਂਪ ਹਨ ਇਸ ਦੇ ਵਿੱਚ 86 ਸੋ ਫਿਰ ਸਾਡਾ ਆ ਗਿਆ 700 ਤੋਂ 800 ਸੋ ਜਿਸ ਦੇ ਵਿੱਚ ਸਾਡੇ ਕੋਲ ਲੈਂਪਾਂ ਦੀ ਸੰਖਿਆ ਕਿੰਨੀ ਹੈ 74 74 ਸਾਨੂੰ ਦਿਖ ਰਹੀ ਹੈ ਸੋ ਇਹ ਦੇਖੋ ਸਾਡਾ 70 ਇਹ ਸਾਡਾ 75 ਸੋ 70 80 80 ਦੇ ਵਿਚਕਾਰ ਸਾਡਾ 75 ਆ ਗਿਆ ਸੋ ਇਸ ਤੋਂ ਥੋੜ੍ਹਾ ਜਿਹਾ ਨੀਚੇ ਸਾਡੇ ਕੋਲ ਆ ਜਾਏਗਾ ਇਹ 74 ਸੋ ਇਹ ਦੇਖੋ ਸਾਡੇ ਕੋਲ 80 70 ਇਹ ਸਾਡੇ ਕੋਲ ਇੱਕ ਲਾਈਨ ਡਾਰਕ ਦਿਖ ਰਹੀ ਹੋਗੀ ਇਹ ਸਾਡੇ ਕੋਲ 75 ਦੀ ਹੈ ਸੋ ਇਸ ਤੋਂ 2 ਬਾਕਸ ਨੀਚੇ ਆਉਂਦੇ ਹਾਂ ਅਸੀਂ ਤਾਂ ਸਾਡੇ ਕੋਲ 74 ਜਿਹੜਾ ਹੈ ਉਹ ਬਣ ਜਾਏਗਾ ਸੋ ਦੇਖੋ ਇਹ ਇਸ ਦੇ ਨਾਲ ਬਣ ਰਿਹਾ ਅਸੀਂ ਇੱਥੋਂ ਹੀ ਲਾਈਨ ਇੱਕ ਵਧਾ ਲੈਣੀ ਹੈ ਸੋ ਇਸ ਨੂੰ ਅਸੀਂ ਨੀਚੇ 800 ਤੱਕ ਜੋੜਾਂਗੇ ਤਾਂ ਸਾਡੇ ਕੋਲ ਨਵਾਂ ਆਇਤ ਬਣ ਜਾਏਗਾ ਜੋ ਸਾਡਾ ਕੋਲ ਕਿੰਨੀ ਲੈਂਪ ਵਾਲਾ ਹੋ ਜਾਏਗਾ 74 ਵਾਲਾ ਸੋ ਇਸ ਨੂੰ ਅਸੀਂ ਥੋੜ੍ਹਾ ਇੱਕ ਸ਼ੇਪ ਜਿਹੜੀ ਦਿੰਦੇ ਚਲੀ ਜਾਣਾ ਹੈ ਸੋ ਇਹ ਹੋ ਗਿਆ ਫਿਰ ਸਾਡੇ ਕੋਲ 800 ਤੋਂ 900 ਤੱਕ ਜਿਹੜਾ ਸਾਡੇ ਕੋਲ ਲੈਂਪਾਂ ਦੇ ਟਾਈਮ ਦਿੱਤਾ ਹੋਇਆ ਉਹ ਕਿੰਨੀਆਂ ਲੈਂਪਾਂ ਹਨ ਸਾਡੇ ਕੋਲ 62 62 ਦਿੱਤੀਆਂ ਗਈਆਂ ਹਨ ਹੁਣ ਦੇਖੋ 60 ਹੈ ਸਾਡੇ ਕੋਲ ਸੋ 60 ਤੋਂ 2 ਬਾਕਸ ਅਸੀਂ ਉੱਪਰ ਜਾਣਾ ਹੈ ਠੀਕ ਹੈ 2 ਬਾਕਸ ਮਤਲਬ ਕਿ ਸਾਡੇ ਕੋਲ ਥੋੜ੍ਹਾ ਇੱਥੇ ਆਉਂਦਾ ਹੈ 62 ਸੋ ਇਹ 60 ਸਾਡੇ ਕੋਲ ਇਸ ਤੋਂ 2 ਬਾਕਸ ਅਸੀਂ ਛੋਟੇ ਬਾਕਸ ਉੱਪਰ ਲੈਂਦੇ ਹਾਂ ਤਾਂ ਸਾਡੇ ਕੋਲ ਇਹ 62 ਦਾ ਜਿਹੜਾ ਆਇਤ ਹੈ ਉਹ ਬਣਦਾ ਹੈ ਸੋ ਇੱਥੋਂ ਅਸੀਂ ਅੱਗੇ ਵੱਲ ਵਧਾ ਦਾਂਗੇ ਸੋ ਇੱਥੋਂ ਅਸੀਂ ਨੀਚੇ 900 'ਤੇ ਲਾਈਨ ਨੂੰ ਜਿਹੜਾ ਆਪਣੀ ਨੂੰ ਅਟੈਚ ਕਰਦੇ ਹਾਂ ਤਾਂ ਸਾਡੇ ਕੋਲ ਜਿਹੜਾ ਗ੍ਰਾਫ ਹੈ ਉਹ ਬਣ ਕੇ ਤਿਆਰ ਹੁੰਦਾ ਹੈ ਸੋ ਇਹ ਕਿੰਨਾ ਸਾਡੇ ਕੋਲ 62 ਸੋ ਇਹ ਸਾਡਾ ਆਇਤ ਬਣ ਜਾਂਦਾ ਹੈ ਸੋ ਇਸ ਤੋਂ ਬਾਅਦ ਸਾਡਾ ਲਾਸਟ ਆਇਤ ਰਹਿ ਗਿਆ ਉਹ 900 ਤੋਂ 1000 ਤੱਕ ਸਾਡੇ ਕੋਲ ਕਿੰਨੇ ਲੈਂਪ ਹਨ 48 48 ਲੈਂਪ ਦਿੱਤੇ ਗਏ ਹਨ ਜਿਨ੍ਹਾਂ ਦਾ ਟਾਈਮ ਪੀਰੀਅਡ ਕਿੰਨਾ ਹੈ 900 ਘੰਟਿਆਂ ਤੋਂ 1000 ਘੰਟਿਆਂ ਤੱਕ ਜਿਹੜੇ ਚੱਲਦੇ ਹਨ ਸੋ 48 ਇਹ ਸਾਡਾ 40 50 ਸੋ ਇਸ ਦੇ ਵਿਚਕਾਰ ਸਾਡਾ 45 ਸੋ 50 ਤੋਂ ਨੀਚੇ 2 ਬਾਕਸ ਆ ਜਾਣਾ ਹੈ ਕਿੰਨੇ ਬਾਕਸ 2 ਬਾਕਸ ਸੋ ਧਿਆਨ ਰੱਖਣਾ ਤੁਹਾਡੇ ਕੋਲ ਛੋਟਾ ਬਾਕਸ ਹੋਏਗਾ ਠੀਕ ਹੈ ਉਸ ਦੇ ਵਿੱਚ ਇਸ ਤਰ੍ਹਾਂ ਬਣਿਆ ਹੁੰਦਾ ਠੀਕ ਹੈ ਮਤਲਬ ਕਿ ਆਹ ਗ੍ਰਾਫ ਬਣਿਆ ਹੋਇਆ ਇਸ ਦੇ ਵਿੱਚ ਛੋਟੇ ਛੋਟੇ ਬਾਕਸ ਜਿਹੜੇ ਹੋਰ ਇਸ ਤਰ੍ਹਾਂ ਬਣੇ ਹੁੰਦੇ ਹਨ ਸੋ ਇਹਨਾਂ ਦੀ ਗੱਲ ਹੋ ਰਹੀ ਹੈ ਕਿ ਇਸ ਤੋਂ ਛੋਟੇ 2 ਬਾਕਸ ਅਸੀਂ 50 ਤੋਂ ਨੀਚੇ ਆਉਣਾ ਹੈ ਸੋ ਇਹ ਹੈ ਸਾਡਾ 50 ਇਸ ਤੋਂ ਅਸੀਂ 2 ਬਾਕਸ ਜਿਹੜਾ ਨੀਚੇ ਆਉਂਦੇ ਹਾਂ ਤਾਂ ਸਾਡਾ 48 ਆ ਜਾਂਦਾ ਹੈ ਇਹ ਦੇਖੋ ਇਸ ਤਰ੍ਹਾਂ ਲਾਈਨ ਲੱਗ ਗਈ ਸਾਡੇ ਕੋਲ ਤੁਸੀਂ ਪੈਨਸਲ ਨਾਲ ਕਰਨਾ ਹੈ ਕੰਮ ਤਾਂ ਤੁਹਾਡਾ ਬਿਲਕੁਲ ਲਾਈਨ ਦੇ ਉੱਪਰ ਲਾਈਨ ਆਏਗੀ ਸੋ ਪੈਨਸਲ ਨੂੰ ਸ਼ਾਰਪ ਕਰਕੇ ਚੱਲਣਾ ਹੈ ਪੂਰਾ ਤਾਂ ਤੁਹਾਡਾ ਗ੍ਰਾਫ ਜਿਹੜਾ ਪੂਰਾ ਐਗਜੈਕਟ ਅਤੇ ਵਧੀਆ ਜਿਹੜਾ ਬਣੇਗਾ
ਸੋ ਨਾਲ ਦੀ ਨਾਲ ਧਿਆਨ ਰੱਖਣਾ ਕਿ ਤੁਹਾਡਾ ਜਿਹੜਾ ਜਿੰਨਾ ਸਫਾਈ ਵਾਲਾ ਕੰਮ ਹੋਏਗਾ ਤੁਹਾਡੇ ਜਿਹੜਾ ਸਕੋਰ ਉਨੇ ਹੀ ਵਧੀਆ ਆਉਣਗੇ। ਸੋ ਇਹ ਹੋ ਗਿਆ ਸਾਡਾ 48। ਸੋ ਇਸ ਤਰ੍ਹਾਂ ਸਾਡਾ ਜਿਹੜਾ ਕੁਐਸਚਨ ਹੈ ਉਹ ਕੰਪਲੀਟ ਜਿਹੜਾ ਬਣ ਕੇ ਆਇਤ ਹੈ ਜਾਂ ਹਿਸਟੋਗ੍ਰਾਮ ਬਣ ਕੇ ਜਿਹੜਾ ਤਿਆਰ ਹੋ ਜਾਂਦਾ ਹੈ। ਸੋ ਇਹ ਕੀ ਹੈ ਸਾਡਾ ਹਿਸਟੋਗ੍ਰਾਮ ਜਾਂ ਜਿਸ ਨੂੰ ਅਸੀਂ ਬੋਲਦੇ ਹਾਂ ਆਇਤ ਚਿੱਤਰ। ਸੋ ਆਇਤ ਚਿੱਤਰ ਕਿਉਂ ਬੋਲ ਦਿੰਦੇ ਹਾਂ? ਕਿਉਂਕਿ ਸਾਡੇ ਕੋਲ ਆਇਤ ਬਣ ਰਹੇ ਹਨ, ਇੱਕ ਰੈਕਟੈਂਗਲ ਬਣ ਰਹੇ ਹਨ ਨਾ ਸਾਡੇ ਕੋਲ। ਦੇਖੋ ਆਇਤਾਕਾਰ ਸ਼ੇਪ ਬਣ ਰਹੇ ਹਨ, ਤਾਂ ਪਿਕਚਰ ਹੈ ਤਾਂ ਸਾਡੇ ਕੋਲ ਇਹ ਚਿੱਤਰ ਗਿਆ, ਤਾਂ ਸਾਡੇ ਕੋਲ ਇੱਕ ਆਇਤ ਚਿੱਤਰ ਬਣ ਜਾਂਦਾ ਹੈ। ਸੋ ਹੁਣ ਆਉਂਦੇ ਅਸੀਂ ਆਪਣੇ ਕੁਐਸਚਨਸ 'ਤੇ। ਪਹਿਲਾ ਕੁਐਸਚਨ ਸੀ ਕਿ ਆਇਤ ਚਿੱਤਰ ਬਣਾਓ। ਸੋ ਕਲੀਅਰ, ਅਸੀਂ ਬਣਾ ਦਿੱਤਾ। ਫਿਰ ਇਹ ਕਿੰਨੇ ਲੈਂਪਾਂ ਦਾ ਜੀਵਨ ਕਾਲ 700 ਘੰਟਿਆਂ ਤੋਂ ਜ਼ਿਆਦਾ ਹੈ? ਹੁਣ ਦੇਖੋ 700 ਅਸੀਂ ਸ਼ੁਰੂ ਹੋਣਾ ਹੈ, 700 ਤੋਂ 800, 800 ਤੋਂ 900, 900 ਤੋਂ 1000। ਹੁਣ ਇਸ ਦੀ ਗੱਲ ਕਰੀਏ ਤਾਂ ਇਸ ਵਿੱਚ ਸਾਡੇ ਕੋਲ 700 ਹੋ ਸਕਦਾ, 700 ਘੰਟਿਆਂ ਵਾਲਾ ਕੋਈ ਵੀ ਲੈਂਪ ਨਾ ਹੋਵੇ, ਉਸ ਤੋਂ ਵੱਧ ਵਾਲੇ ਸਾਰੇ ਹੋਣ। ਠੀਕ ਹੈ, ਇਹ ਅਸੀਂ ਕਿੱਥੇ ਕਲੀਅਰ ਕਰਕੇ ਚੱਲਣਾ ਹੈ ਕਿ ਇਹ ਲੈਂਪ ਸਾਡੇ ਕੋਲ ਕਿੰਨੇ ਹਨ? 700 ਤੋਂ 800, 74। ਸੋ ਇਹ ਹੈ ਸਾਡੇ ਕੋਲ 74। ਇਸ ਤੋਂ ਬਾਅਦ ਜੋ ਵੀ ਆਉਂਦਾ ਸਾਡੇ ਕੋਲ, ਇਸ ਤੋਂ ਵੱਧ ਵੱਧ ਹੀ ਆ ਰਿਹਾ ਹੈ। ਠੀਕ ਹੈ, ਸੋ ਦੇਖੋ 700 ਤਾਂ ਇੱਥੇ ਹੈ, ਇਸ ਤੋਂ ਬਾਅਦ ਸਾਡਾ ਅੱਗੇ ਸ਼ੁਰੂ ਹੋ ਜਾਂਦਾ ਹੈ ਆਇਤ। ਠੀਕ ਹੈ, ਇਹ ਮਤਲਬ 700 ਤੋਂ ਜ਼ਿਆਦਾ ਹੀ ਹਨ ਸਾਡੇ ਕੋਲ। 74, ਫਿਰ ਆ ਗਿਆ 62, ਫਿਰ ਆ ਗਿਆ ਸਾਡਾ 48। ਸੋ ਇਹਨਾਂ ਸਾਰਿਆਂ ਨੂੰ ਪਲੱਸ ਕਰਦੇ ਹਾਂ ਤਾਂ ਸਾਡੇ ਕੋਲ ਦੂਸਰੇ ਸਵਾਲ ਦਾ ਜਿਹੜਾ ਆਂਸਰ ਹੈ ਉਹ ਫਾਇੰਡ ਆਊਟ ਹੋ ਜਾਏਗਾ। ਸੋ 8 ਅਤੇ 2 10 ਅਤੇ 4 14, 1 ਕੈਰੀ, 7 8 6 14 ਅਤੇ 4 18। ਸੋ 184, ਇਹਦਾ ਮਤਲਬ ਕਿ 184 ਲੈਂਪ ਹਨ ਜਿਨ੍ਹਾਂ ਦਾ ਜੀਵਨ ਕਾਲ ਜਿਹੜਾ 700 ਘੰਟਿਆਂ ਤੋਂ ਜ਼ਿਆਦਾ ਹੈ। ਸੋ ਜੇਕਰ ਇਸ ਤਰ੍ਹਾਂ 700 ਘੰਟਿਆਂ ਤੋਂ ਘੱਟ ਕਹਿ ਦੇਵੇ ਤਾਂ ਅਸੀਂ ਇਸ ਤੋਂ ਪਹਿਲੇ ਵਾਲੇ ਜੋ ਆਇਤ ਬਣੇ ਹਨ ਉਹਨਾਂ ਨੂੰ ਅਸੀਂ ਐਡ ਕਰ ਦੇਣਾ ਹੈ, ਪਲੱਸ ਕਰ ਦੇਣਾ ਹੈ। ਸੋ ਇਹ ਸੀ ਸਾਡਾ ਕੁਐਸਚਨ ਨੰਬਰ 5 ਐਕਸਰਸਾਈਜ਼ 14.3 ਦਾ। ਸੋ ਉਮੀਦ ਕਰਦਾ ਜਿਹੜਾ ਕੁਐਸਚਨ ਹੈ ਤੁਹਾਨੂੰ ਕਲੀਅਰ ਹੋ ਗਿਆ ਹੋਵੇਗਾ। ਜੇਕਰ ਫਿਰ ਵੀ ਕੋਈ ਕਮੀ ਰਹਿੰਦੀ ਹੈ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਸੋ ਦੂਜੇ ਬੱਚਿਆਂ ਤੱਕ ਸ਼ੇਅਰ ਜ਼ਰੂਰ ਕਰਨਾ ਹੈ, ਚੈਨਲ ਨੂੰ ਸਬਸਕ੍ਰਾਈਬ ਅਤੇ ਬੈੱਲ ਆਈਕਨ ਜ਼ਰੂਰ ਦਬਾਉਣਾ ਹੈ ਤਾਂ ਜੋ ਤੁਹਾਨੂੰ ਨਵੀਆਂ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਜਿਹੜੀ ਉਹ ਮਿਲਦੀ ਰਹੇ। ਸੋ ਥੈਂਕ ਯੂ, ਮਿਲਦੇ ਹਾਂ ਨੈਕਸਟ ਕਲਾਸ ਵਿੱਚ ਨੈਕਸਟ ਕੁਐਸਚਨ ਦੇ ਨਾਲ।